नाजीन आदाब, सीधी लकीर माँ तम सब लोगों को बहुत बहुत स्वागत। मैं थारो मेज़बान मुहम्मद लतीफ अकला और मेरे नाल इस वेले जी शख्सियत बैठी हुई है, ये आर्मी का जवान जड़ा है, आर्मी तो रिटायर हुआ है और इस वेले एक एक्टिविज़म का तौर पर काम कर रहे हैं, सोशल एक्टिविस्ट हैं, अपना इलाका का मसलों मसाइल दर ध्यान देता रहे। मेरी मुराद है खादम हुसैन साहब न जड़ा ब्लाक परमंडल की खड़ा मंडाना लोअर पंचायत का रहने वाला है और इस इलाका के अंदर जड़ो है एक अच्छो रोल जड़ो है अदा कर रहे हैं, अपने लोगों की मसलों मसाइल ना उजागर करनमा और उनका मसलों मसाइल को हल करवान में एक बड़ा अहम रोल जड़ो एक ग्रां का एक शख्स ना होना चाहिए वो अदा कर रहे हैं। जनाब थारो बहुत बहुत स्वागत है सीधी लकीर में। अकला साहब तुम्हारा भी बड़ा बड़ा शुक्रिया, तुम हमारा पंचायत आयो जी, तो हम बड़ा बड़ा शुक्रिया अदा करें तुम्हारा, तो सीधी लकीर का तम आयो हमारे ग्रांच, और सीधी लकीर को भी बड़े बड़े शुक्रिया कि हमारा ग्रांच तम आयो और हमारा लोकां की भी सुध ले जी, जी, और बड़े बड़े शुक्रिया। अच्छा जनाब अगे गल करन ते पहला थोड़ा तो मैं पूछूंगा कि बचपन किस तरह गुजरियो, थारो तालीम कितों हासिल की और फिर जिसल आर्मी के अंदर गया तो आर्मी का थोड़ा जो माहौल बारे थोड़ा दसो कि उत्त जो है डिसिप्लिन किस तरह को ये सारी चीज़ है। अकला साहब मैं इतनी खड़ा मराना ग्रां च रहने वालों हैं जी, और मारो जो पिछलो जो अमेती रहने वालों हम इस सरकारी स्कूल च पढ़े जी, जिस वे हम पढ़ा है तो इत अठवीं तक स्कूल हुआ है, स्कूल खड़ा मराना मिडिल स्कूल हुआ है। अच्छा तो हम इतों घरों पैदल जाता, पैदल पढ़े हो और अठवीं तक इत पढ़े हो, फिर दसवीं तक मारो स्कूल हो वीरपुर, तो हम कई बार बस भी बड़ी मुश्किल ही तो हम पैदल जाता है वीरपुर, बड़ी मुश्किल नाल हम दसवीं तक पुजे। अच्छा पुजन च फिर मारा जेड़ा पिछला माँ बाप हो बाबा दादो हो माली हालत मारा लोगों की बड़ी खराब ही। अच्छा क्योंकि माल मवेशी नाल ही रहे हो ये लोग, या कोई नौकर तो है ही नहीं हो, तो चलो मारा माँ बाप की एक सोच बनी कि चलो मारा बच्चा पढ़ के ते चलो कोई काम काज करेगा, कोई मारा समाज च कोई बढ़ोतरी होएगी, तो हमने सोच बनाई जरा इस तू अच्छो काम केड़ो है कि हम एक देश की सेवा जो फौज जाना। अच्छा। मेरे अपनों एक सोच हो कि जिसमें मैं पढ़ू हूँ तो मेरे ही ओले भी एक एम हो कि मैं फौज जाना, चाहे जो मर्जी हो जाए। अच्छा। और मैं तुम्हें सुनाऊँ कि मैं उत बंबियाल तक जी, बंबियाल तक मैं पैदल गयो। अच्छा। भर्ती देखने वास्ते ठीक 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 एक बारी उत किन्ने पैसा हुआ 20 रुपये दिता घर आना, और जितने वाले उतरा कपड़ा खोलिया दौड़ लाई किसी ने 20 रुपये भी कड़ ले। अच्छा ते हम उधमपुर तू पैदल आयो। अच्छा उधमपुर तू पैदल आयो, पैदल मारा एक ग्रां को मुंडो हो बस स्टैंड हमने स्कूल 2 रुपये में 2.5 रुपये किराए हो किराए लेके घर पुजियो। अच्छा मार जी पुरानी माली हालत ही मारा लोगों की वो बड़ी माड़ी है, और अकला साहब आज भी मारा लोग होती है। और हमने जल्द फौज गया हमनू बड़ी खुशी हुई कि चलो हमनू मौका मिले कि देश की सेवा करने वास्ते जी। अकला साहब ये तो लोग बड़ी बड़ी गल करे, कोई हिंदू मुसलमान की गल करे, और इंडियन आर्मी जी ने डिसप्लेन ही की देनी है। हम उत कोई जात पात कोई किसी नाल बैर विरोध किसी नाल नहीं। अच्छा अकला साहब हिंदुस्तान को कोई कोनो नहीं जित हम नहीं रहे। अच्छा मैं सचिन ग्लेशियर भी रही जित -40 डिग्री हुआ, मगर जिस नाल अल्लाह ताला नाल हुआ उसनू कुछ नहीं हुआ। श्रीनगर भी रहे हम बाहर भी इलाक च रहे, हमने बड़ी अपनी एक मतलब मेहनत नाल और अपनी समझ लो कि ईमानदारी ने जो भी ड्यूटी की। अच्छा फौज में जाने का कारण यही है कि चलो पिछे मारा घर का थोड़ा डिसप्लिन जो हो सुधर जाए, और मारा लोगों का मैनू देख के 10 लोग और जाएंगे, और मारा लोग जो अज भी पिछड़ा लोग है मारा 1947 जी देश आजाद हुए हो, हम अज भी उती हैं। सही है अज भी हम उती हैं, मारा किड़ो बच्चा जो अज पढ़े प्यो जा अगे जा प्यो उसू अज भी उती है, बकरी मैंस रखी है दो भेड़ रखी है, महाराज लोगों से अज भी इन्नी गुबरत है कि जिथे अज भी असं रोटी जी पूरी नहीं कर सके। सही है। तो चलो जल्द चल गए अकला साहब फौज की, तो हमने गल पूछी, मैं बड़ी अच्छी जिंदगी गुजारी, मेरे घर की थोड़ी जी परेशानी बन गई, मेरे फाद साहब की डैथ हो गई 2007 च, तो मैं सब तू बड़े हो, तो फिर घर भी माड़ा मोटो तो ए संभाल कने दितो, फिर मैं आ गयो पेंशन 2008 अक्तूबर। अच्छा
ਉਹਦੇ ਬਾਅਦ 'ਚ ਆਣ ਕੇ ਅਕਲਾ ਸਾਹਿਬ ਮੈਂ ਸਿਵਲ 'ਚ ਜ਼ਿਲ੍ਹਾ ਦੇਖਿਓ ਅਤੇ ਸਿਵਲ 'ਚ ਜਿਹੜਾ ਮਹਾਰਾ ਲੋਕ ਹੈ ਉਹਨਾਂ ਗੱਲ ਰੱਖਣ ਵਾਸਤੇ ਕੋਈ ਅੱਗੇ ਤਿਆਰ ਨਹੀਂ। ਅੱਛਾ, ਅੰਬ ਵੀ 2 ਸਾਲ 1.5 ਸਾਲ ਦੇਖਦਾ ਰੱਖਿਆ ਲੋਕਾਂ ਦਾ ਤਮਾਸ਼ਾ ਹੀ ਵੀ ਕਿਸੇ ਨੇ ਇੱਧਰ ਲੈ ਜਾਣੋ ਪਕੜ ਕੇ, ਕਿਸੇ ਨੇ ਇੱਧਰ ਲੈ ਜਾਣੋ। ਅਕਲਾ ਸਾਹਿਬ 2008 ਤੋਂ ਲੈ ਕੇ 2019 ਹੋ ਗਿਆ, ਅਮਨ ਹੈ ਆਪਣਾ ਲੋਕਾਂ ਦੀ ਗੱਲ ਰੱਖੀ ਹੈ, ਠੀਕ ਆਪਣਾ ਲੋਕਾਂ ਦੀ ਗੱਲ ਰੱਖੀ, ਆਪਣਾ ਲੋਕਾਂ ਨੂੰ ਸਮਝਾਇਆ ਕਿ ਤਾਂ ਬਾਈ ਅੱਛਾ ਕੰਮ ਕਰੋ, ਬੱਚਿਆਂ ਨੂੰ ਪੜ੍ਹਾਓ। ਮਗਰ ਮਹਾਰਾ ਲੋਕਾਂ ਨੂੰ ਅੱਜ ਵੀ ਕੋਈ ਆਖੋ ਫੈਸਿਲਿਟੀ ਉਹ ਕਿਤੇ ਨਹੀਂ ਹੈ, ਤਾਂ ਪੂਰੀ ਪੰਚਾਇਤ ਛੋੜ ਕੇ ਪੂਰੀ ਡਿਸਟ੍ਰਿਕਟ ਘੁੰਮ ਲਓ ਜੀ, ਕਿ ਮਹਾਰਾ ਲੋਕਾਂ ਨੂੰ ਅੱਜ ਵੀ ਨਾ ਤਾਂ ਪਾਣੀ ਹੈ, ਨਾ ਬਿਜਲੀ ਹੈ, ਨਾ ਸਕੂਲ ਦੀ ਫੈਸਿਲਿਟੀ ਹੈ, ਨਾ ਰਸਤਾ ਦੀ ਫੈਸਿਲਿਟੀ ਹੈ, ਔਰ ਨਾ ਹੀ ਮਹਾਰਾ ਲੋਕਾਂ ਨੂੰ ਕੋਈ ਐਸਾ ਕੋਈ ਇਹ ਹੈ ਕਿ ਅੱਜ ਤੱਕ ਕੋਈ ਫੰਡ ਵਗੈਰਾ ਗੌਰਮੈਂਟ ਨੇ ਪ੍ਰੋਵਾਈਡ ਕੀਤੇ ਨੇ, ਕੋਈ ਨਹੀਂ। ਅਕਲ ਸਾਹਿਬ ਮੇਰੇ ਵੀ ਇਹੀ ਜ਼ਿੰਦਗੀ ਕੋ ਜੀ, ਮੈਂ ਤਾਂ ਉਹਨੂੰ ਦੱਸ ਦਿਓ ਆਰਮੀ ਕੋ ਵੀ ਇਹੋ ਜਿਸਲੇ ਤਾਂ ਇਸ ਆਰਮੀ ਤੋਂ ਰਿਟਾਇਰ ਹੋਇਆ ਅਤੇ ਫਿਰ ਜਿਸਲੇ ਇਸ ਕਾਲ ਪਾਸੇ ਐਕਟੀਵਿਜ਼ਮ ਵਾਲਾ ਪਾਸਾ ਆ ਗਿਆ, ਲੋਕਾਂ ਦੀ ਸੇਵਾ ਕਰਨ ਕੋ ਤੁਹਾਡੇ ਅੰਦਰ ਜਜ਼ਬੋ ਥੋ, ਅੱਲਾਹ ਤਾਲਾ ਨੇ ਤੁਹਾਨੂੰ ਤੋਫੀਕ ਦਿੱਤੀ, ਔਰ ਤੁਹਾਨੂੰ ਸਮਾਜ ਕੋ ਕੰਮ ਜਿਹੜਾ ਹੈ, ਕੌਮ ਕੋ ਕੰਮ ਜਿਹੜਾ ਹੈ, ਬਰਾਦਰੀ ਕੋ ਕੰਮ ਜਿਹੜਾ ਹੈ, ਉਹ ਤੁਹਾਨੂੰ ਕਰ ਰਿਹਾ ਹੈ। ਲੇਕਿਨ ਇੱਕ ਚੀਜ਼ ਜਿਹੜੀ ਹੈ ਨਾ, ਮਤਲਬ ਦੇਖ ਗਿਆ ਬੜੀ ਹੈਰਾਨੀ ਹੋਵੇ, ਜੇ ਤਾਂ ਅੱਜ ਮੁਲਕ ਦੀ ਜਿਹੜੀ ਇੱਕ ਲੋਕ ਹੈ, ਮੁਲਕ ਦੀ ਜਿਹੜਾ ਅੱਜ ਇਨਸਾਨ ਜਿਹੜਾ ਹੈ ਚੰਨ ਪਰ ਪੁੱਜ ਗਿਆ ਹੈ, ਲੇਕਿਨ ਉੱਤੇ ਅਗਰ ਗ੍ਰਾਂ ਦੇ ਅੰਦਰ ਇਨਸਾਨ ਆਣ ਕੇ ਦੇਖੇ ਤਾਂ ਗ੍ਰਾਂ ਦੇ ਵਿੱਚ ਵੀ ਹਾਲਤ ਅੱਜ ਤੱਕ ਬਦਲੀ ਨਹੀਂ, ਕੀ ਲੱਗਿਆ ਤੁਹਾਨੂੰ ਕਿ ਕਿਤ ਕਿਤੇ ਕਮੀ ਹੈ ਜਿਹੜੀ ਹਾਲਤ ਅੱਜ ਤੱਕ ਨਹੀਂ ਬਦਲ ਰਹੀ? ਅਕਲਾ ਸਾਹਿਬ ਤੁਹਾਨੂੰ ਜਿਹੜੀ ਇਹ ਗੱਲ ਪੁੱਛੀ ਹੈ ਬੜੀ ਪਤਾ ਕੀ ਗੱਲ ਪੁੱਛੀ ਹੈ, ਔਰ ਸੱਚ ਕਹਿਣ ਵਾਸਤੇ ਕਿੱਸੇ 'ਚ ਕੋਈ ਦਮ ਨਹੀਂ ਹੈ ਜੀ। ਸੱਚ ਹੀ ਹੈ ਕਿ ਅਮ ਕਿਸੇ ਨੂੰ ਕਿਉਂ ਦੋਸ਼ਦੀ ਹੈ, ਜਿਹੜਾ ਮਹਾਰਾ ਸਰਕਾਰ 'ਚ ਵਿੱਚ ਬੈਠਾ ਹੋਇਆ ਲੀਡਰ, MLA ਹੋਏ, ਅਮ ਤੋਂ MLA ਹੋਏ ਜਾਂ MP ਹੋਏ, ਉਨਕੀ ਜ਼ਿੰਮੇਵਾਰੀ ਹੋਏ ਜੀ। ਮਗਰ ਜਿਸ ਵੇਲੇ ਮਹਾਰਾ ਲੋਕਾਂ ਦਾ ਤੁਹਾਨੂੰ ਇੰਟਰਵਿਊ ਵੀ ਕੀਤਾ ਹੋਣਾ, ਜਿਸ ਵੇਲੇ ਵੋਟਾਂ ਦੀ ਵਾਰੀ ਆਵੇ ਉਸ ਵੇਲੇ ਆਖਿਆ ਤਾਂ ਮਾਰੋ ਭਰਾ ਹੈ, ਤਾਂ ਮਾਰੋ ਭਾਈ ਹੈ, ਤਾਂ ਮਾਰੋ ਚਾਚੋ ਹੈ, ਤਾਂ ਮਾਰੋ ਮਾਮੋ ਹੈ ਜੀ। ਮਗਰ ਜਿਸ ਵੇਲੇ ਮਹਾਰਾ ਵੋਟ ਲੈ ਗਏ ਉਹ ਜਿੱਤ ਜਾਵੇ, ਉਸ ਵੇਲੇ ਮਾਰੀ ਕੌਮ ਜਿਹੜੀ ਆ ਉਹ ਫਿਰ 1947 ਜੀ ਉੱਥੇ ਹੀ ਬੈਸੀ ਹੈ ਜੀ। ਅਮਨੂੰ ਇੰਨਾ ਅਫਸੋਸ ਕੀ ਗੱਲ ਹੈ ਕਿ ਅਮਨੇ ਜੋ ਮਾਰੋ MLA ਹੋ, ਅਮਨੇ 34,000 ਵੋਟ ਦੇ ਕੇ ਅਮਨੇ ਦਲ ਉਹਨੂੰ ਜਿਤਾਏ ਹੋ, ਮਹਾਰਾ ਵੋਟ ਹੀ ਹੈ ਅਤੇ 34,000 ਵੋਟ ਪਿਓ, ਅਗਰ ਆਪਣੇ ਬੋਲ ਨਹੀਂ ਦਿੱਤੇ ਹੋ ਤਾਂ 34,000 ਬੋਲ ਨਹੀਂ ਲੈ ਸਕੇ। ਅੱਛਾ, ਉਸਨੇ ਵੀ ਮਾਰੋ ਕੌਮ ਕੋ 1 ਰੁਪਈਆ ਦਾ ਕੰਮ ਨਹੀਂ ਕੀਤਾ, ਅਗਰ ਉਸਨੇ ਕੀਤਾ ਤਾਂ ਤਮ ਨੂੰ ਸੱਦਿਆ ਔਰ ਤਮ ਇੰਟਰਵਿਊ ਲਾਓ ਉਸ ਬੰਦਾ ਗਾ, ਉਸ MLA ਸਾਹਿਬ ਕਾ, ਕਿ ਮਹਾਰਾ ਕੌਮ ਕਾ ਉੱਪਰ ਕਿੰਨਾ CD ਫੰਡ ਤਮਨੇ ਦਿੱਤਾ। ਮਹਾਰਾ ਸਾਂਬਾ, ਮੈਂ ਆਪਣੀ ਪੰਚਾਇਤ ਨਹੀਂ, ਮੈਂ ਸਾਂਬਾ ਡਿਸਟ੍ਰਿਕਟ ਕੀ ਗੱਲ ਕਰੂੰ ਜੀ, ਕਿਉਂਕਿ ਆਮ ਪੂਰੀ ਸਾਂਬਾ ਡਿਸਟ੍ਰਿਕਟ ਮੈਂ ਕੀ ਗੱਲ ਕਰੂੰ, ਅਭੀ ਪੰਚਾਇਤ ਕੀ ਗੱਲ, ਮੈਂ ਸਾਂਬਾ ਡਿਸਟ੍ਰਿਕਟ ਮਹਾਰਾ ਲੋਕਾਂ ਗਾ, ਅੱਜ ਦਿਨ ਤੱਕ ਕਿਸੇ ਨੇ ਕੰਮ ਨਹੀਂ ਕੀਤਾ। ਅੱਛਾ, ਮੈਂ ਪੂਰੀ ਡਿਸਟ੍ਰਿਕਟ ਘੁੰਮੀ ਹੈ ਅਗਲਾ ਸਾਹਿਬ, ਮੈਂ ਪੁੰਛ ਰਿਓਰੀ ਵੀ ਜਾਊਂ, ਮੈਂ ਆਪਣੀ ਡਿਸਟ੍ਰਿਕਟ 'ਚ ਵੀ ਜਾਊਂ, ਮਗਰ ਜਿੱਤ ਵੀ ਮੈਂ ਕਿ ਉੱਤੀ ਮਾਰੋ ਲੋਕ ਅੱਜ ਵੀ ਪਿਛੜਿਆ ਲੋਕ ਹੈ ਜੀ, ਅੱਜ ਵੀ ਉਹੀ ਹਾਲਤ ਹੈ ਜੋ 1947 ਜੀ ਹੀ ਮਾਰੀ, ਮਹਾਰਾ ਅੱਜ ਵੀ ਕੋਈ ਪਤਾ ਸੁੱਧ ਲੈਣ ਵਾਸਤੇ ਨਹੀਂ ਹੈ ਜੀ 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 ਜੀ। ਅਤੇ ਇਹ ਜਿਹੜੀ ਕੁਛ ਸਕੀਮ ਹੋਵੇ ਨਿੱਕੀ ਨਿੱਕੀ ਜਿਹੜੀ ਪੰਚਾਇਤ 'ਤੇ ਸ਼ੁਰੂ ਹੋਵੇ, ਜਿਸ ਤਰ੍ਹਾਂ SBM ਦੀ ਸਕੀਮ ਹੈ, ਜਾਂ ਫਿਰ ਜਿਹੜਾ ਗਰੀਬਾ ਲੋਕ ਹੈ, ਬੜਾ ਪਿਛੜਿਆ ਲੋਕ ਹੈ, SBM ਕੀ ਉਨਕੇ ਵਾਸਤੇ ਸਕੀਮ ਹੈ, ਗ੍ਰਾਂ ਦੇ ਅੰਦਰ ਜਿਹੜੀ ਸੜਕ ਬਣਾਉਣ ਵਾਸਤੇ PMGSY ਜਿਹੜੀ ਸਕੀਮ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਜਿਹੜੀ ਸਕੀਮ ਹੈ, ਵਾਹ ਹੈ, ਤੋ ਕਿਆ ਇਹ ਜਿਹੜੀ ਸਕੀਮ ਹੈ, ਇਹ ਇਨਕੋ ਕੋਈ ਅਸਰ ਹੋ ਰਿਹਾ, ਇਲਾਕਿਆਂ ਦੇ ਅੰਦਰ ਕੋਈ ਤਬਦੀਲੀ ਆ ਰਹੀ ਹੈ ਇਸ ਵਜ੍ਹਾ ਨਾਲ? ਅਕਲਾ ਸਾਹਿਬ ਇਹ ਜਿੰਨੀ ਵੀ ਸਕੀਮ ਹੈ ਸਿਰਫ ਪੇਪਰ 'ਚ ਸਕੀਮ ਹੈ, ਜਿੱਤ ਤਾਂ ਬੈਠੇ ਹੋ ਹੈ, ਇੱਤ ਤੋਂ ਨਾਲ ਹੀ 200 ਮੀਟਰ ਮਹੱਲਾ ਤੇਲੀਆਂ ਗਾ ਜੀ, 200 ਮੀਟਰ ਮਹੱਲਾ ਤੇਲੀਆਂ ਗਾ, ਅੱਜ ਵੀ ਉਹ ਹਾਲਤ ਹੈ ਜਿਹੜੀ 1947 ਜੀ। ਅੱਛਾ, ਦੂਰ ਦਰਾਜ ਕੀ ਤਾਂ ਗੱਲ ਹੀ ਛੱਡੋ ਜੀ, ਰਹੀ ਗੱਲ ਮਹਾਰਾ ਲੋਕਾਂ ਕੀ, ਜਿੱਦਾਂ ਅੱਜ ਤਾਂ ਡੱਬੂ ਫਲੇ ਵੀ ਗਏ ਉਹ, ਮਹੱਲਾ ਇੰਗਣਾ ਗਿਆ ਵੀ ਗਏ ਉਹ ਜਨਾਬ, ਉੱਥੇ ਤਾਂ ਅੱਜ ਤੱਕ ਕਿਸੇ ਨੇ ਪੁੱਛੇ ਵੀ ਨਹੀਂ ਕਿ ਸਕੀਮ ਦੇ ਬਾਰੇ, ਸਕੀਮ ਤਾਂ ਕਿਸੇ ਦੇ ਘਰ ਕਿਹਦੀ ਆਉਣੀ ਹੈ। ਮੈਂ ਬਲਾਕ 'ਚ ਹਰ ਵਾਰ ਉਹ ਟਰੈਕਟਰ ਰੋਲ ਲਾਊਂ ਹਰ ਵਾਰ, ਮਗਰ ਅਗਰ ਬਲਾਕ ਡਿਪਾਰਟਮੈਂਟ ਦਾ ਵੀ ਉਹ ਰਜਿਸਟਰ ਚੈੱਕ ਕੀਤਾ ਜਾਵੇ ਤਾਂ ਮੇਰੇ ਹਿਸਾਬ 'ਚ ਅਕਲਾ ਸਾਹਿਬ ਮਾਰੀ ਬਰਾਦਰ ਕੋ ਕਿਸੇ ਨੇ ਉੱਥੇ ਪਲਾਨ 'ਚ ਉਹਨੂੰ ਅੱਗੇ ਨਹੀਂ ਰੱਖਿਓ ਜੀ, ਆਪਣੇ ਕਿਸੇ ਨੂੰ ਦੱਸਣੋ ਆ ਜਾ ਕੇ ਬਲਾਕ ਨੂੰ, ਅਤੇ ਬਲਾਕ ਦੇ ਜ਼ਿਆਦਾ ਉੱਪਰ ਜ਼ਿਆਦਾ ਕੋਈ ਅਮਨੂੰ ਕੋਈ MLA ਦੇ ਉਹ ਤਾਂ ਅਮ ਜਾ ਨਹੀਂ ਸਕੇ ਕਿਸੇ ਕੋਲ ਵੀ, ਮਹਾਰਾ ਸਾਰਾ ਲੋਕ ਤਾਂ MLA ਕੋਲ ਵੀ ਨਹੀਂ ਜਾ ਸਕਿਆ, ਨਾ ਹੀ ਕਿਤੇ ਬਲਾਕ ਤੱਕ ਪੁੱਛ ਸਕਿਆ, ਮਹਾਰਾ ਜਿਹੜਾ ਲੋਕ ਚਲਤਾ ਫਿਰਤਾ 2-4 ਹੈ ਉਹ ਜਾ ਕੇ ਅੱਗੇ ਗੱਲ ਰੱਖੇ ਜੀ, ਮਗਰ ਗੱਲ ਮਾਰੀ ਸੁਣਤਾ ਹੀ ਕੋਈ ਨਹੀਂ, ਅਗਰ ਕੋਈ ਪਲਾਨ ਵੀ ਆਵੇ ਤਾਂ ਮਹਾਰਾ ਲੋਕਾਂ ਨੂੰ ਬਿਲਕੁਲ ਇਨਫੋ ਨਹੀਂ ਹੋਇਆ ਜੀ। ਅਕਲਾ ਸਾਹਿਬ ਜਿਹੜਾ ਪਹਿਲਾ ਲੋਕ ਆ
ਜਿਲ੍ਹਾ ਪੜ੍ਹਿਆ ਹੈ ਤਾਂ ਅਗਰ ਕੋਈ ਗੱਲ ਹੋਇਆ ਹੈ ਤਾਂ ਗ੍ਰਾਂ 'ਚ ਅਗਰ ਕੋਈ ਮਹਾਤਮਦਾਰੀ ਵੀ ਹੋਇਆ ਨਾ ਅਤੇ ਮਹਾਰਾਜ ਚੌਕੀਦਾਰ ਇੱਕ ਆਵਾਜ਼ ਮਾਰਿਆ ਵੀ ਫਲਾਣਾ ਬੰਦਾ ਕੀ ਡੈਥ ਹੋ ਗਈ ਹੈ, ਉਸਕੀ ਸਵੇਰੇ ਮਿੱਟੀ ਜਾਂ ਉਸਕੋ ਸੰਸਕਾਰੀ, ਅਤੇ ਸਾਰਾ ਲੋਕ ਇਕੱਠਾ ਹੋ ਕੇ ਜਾ ਰਿਹਾ। ਅੱਜ ਅਕਲਾ ਸਾਹਿਬ ਕੋਈ ਥੋੜ੍ਹੀ ਜਿਹੀ ਵੀ ਆਵੇ ਤਾਂ ਕਿਸੇ ਨੂੰ ਕੰਨ ਕੰਨ ਆਉਣੀ ਹੈ, ਕਿਉਂਕਿ ਪਹਿਲਾਂ ਜਿਹੜਾ ਜ਼ਮਾਨਾ ਉਹ ਤਾਂ ਰਿਸ਼ਵਤਖੋਰੀ ਨਹੀਂ ਹੈ। ਅੱਜ ਕੇ ਜ਼ਮਾਨਾ ਦੇ ਵਿੱਚ ਰਿਸ਼ਵਤਖੋਰੀ ਇੰਨੀ ਹੋ ਗਈ ਹੈ ਕਿ ਬੰਦਾ ਬੰਦੇ ਕੋਲੋਂ ਛੁਪਾਵੇ ਪਿਓ। ਅਗਰ ਵਾਹੀ ਅੱਜ ਉਹ ਆ ਚੌਕੀ ਕਿਤੇ ਪਲਾਨ ਬਣਨਾ ਹੈ, ਚੌਕੀਦਾਰ ਆਵਾਜ਼ ਮਾਰਿਆ, ਚੌਕੀਦਾਰ ਤਾਂ ਅੱਜ ਵੀ ਅਕਲਾ ਸਾਹਿਬ ਸਹੀ ਹੈ, ਲੇਕਿਨ ਆਵਾਜ਼ ਹੀ ਕੋਈ ਨਹੀਂ ਆਤੀ, ਆਵਾਜ਼ ਨਹੀਂ ਆਤੀ, ਸਹੀ ਆਵਾਜ਼ ਦਬਾਈ ਜਾ ਰਹੀ ਹੈ ਅਕਲਾ ਸਾਹਿਬ। ਇਹ ਮੈਂ ਅੱਲਾਹ ਤਾਲਾ ਕੇ ਬੜਾ ਸ਼ੁਕਰ ਗੁਜ਼ਾਰ ਹਾਂ, ਅਕਲਾ ਸਾਹਿਬ ਤਾਂ ਆ ਕੇ ਦੂਰ ਦਰਾਜ ਏਰੀਏ ਗਾ ਇੱਥੇ ਆਇਓ, ਆਏ ਤਾਂ ਜਿੱਥੇ ਇੱਥੇ ਇਲਾਕਾ ਗਿਆ ਮੈਂ ਵੀ ਨਾਲ ਹੀ ਕੁਛ ਪਤਾ ਲੱਗੋ ਮੈਨੂੰ, ਅਤੇ ਤਾਮਨੇ ਬੜੋ ਜਾ ਕੇ ਲੋਕਾਂ ਦਾ ਸੋਧ ਲਈ, ਅੱਜ ਤੱਕ ਕਿਸੇ ਨੇ ਨਹੀਂ ਲਈ ਜਨਾਬ, ਜਿਹੜਾ ਵੀ ਕੋਈ ਲਿਆ ਉਹ ਸੀਟੀ ਸੀਟੀ ਜਾ ਕੇ ਖਬਰ ਖੁਬਰ ਬਣਾਏ ਅਤੇ ਚੁੱਪ ਚਾਪ ਹੋ ਜਾਏ। ਅਗਲਾ ਸਾਹਿਬ ਇਸ ਵਾਸਤੇ ਕਿ ਮਹਾਰਾ ਲੋਕਾਂ ਕੀ ਕੋਈ ਸੁਧ ਨਹੀਂ, ਨਾ ਕਿ ਮਹਾਰਾ ਲੋਕਾਂ ਕੋਈ ਕੰਮ ਹੈ। ਇਹ ਹਮਾਰੋ ਜਿਹੜਾ ਬਲਾਕ ਪਰਮੰਡਲ ਹੋ ਅਕਲਾ ਸਾਹਿਬ 1969 'ਚ ਬਣਿਆ ਜੀ। ਅਗਰ ਮਹਾਰਾ ਗਵਰਨਰ ਸਾਹਿਬ ਮੇਰੀ ਇਹ ਵੀਡੀਓ ਦੇਖਿਆ ਪਿਓ ਜਾਂ ਮੇਰੀ ਸਾਂਬਾ DC ਸਾਹਿਬ ਦੇਖਿਆ ਪਿਓ, ਮੈਂ ਇਹਨਾਂ ਕੇ ਰਿਕੁਐਸਟ ਕਰੂੰ ਕਿਆ ਇਸ ਚੀਜ਼ ਦੀ ਇਨਕੁਆਇਰੀ ਕਰਾਓ। 1969 ਦੇ ਵਿੱਚ ਅਗਰ ਮਹਾਰੋ ਬਲਾਕ ਪਰਮੰਡਲ ਬਣਿਓ, ਹਰ ਸਾਲ ਕਿੰਨੋ ਫੰਡ ਰਿਲੀਜ਼ ਹੋਇਆ, ਸਹੀ ਹੈ, ਉਹ ਫੰਡ ਕੀ ਹੋ ਕੇ, ਸਹੀ ਹੈ। ਅਰੇ ਮਾਰੋ ਨਾ ਤਾਂ ਅੱਜ ਤੱਕ ਰਸਤੋ ਬਣਿਓ, ਨਾ ਮਾਰਾ ਕੋਈ ਕੋਈ ਤਲਾਬ ਬਣਿਓ, ਨਾ ਕੋਈ ਮਾਰੋ ਕੋਈ ਸਕੂਲ ਬਣਿਓ ਮਾਰਾ ਲੋਕਾਂ ਦਾ, ਅਤੇ ਨਾ ਹੀ ਕਿਤੇ ਕਿਤੇ ਉਹ ਡੰਗੋ ਬਣਿਓ ਕਿਸੇ ਕਿਤੇ, ਮਾਰੋ ਪੈਸੋ ਕੀ ਹੋ ਤਾਂ ਕੀ ਹੋ ਕਿੱਥੇ। ਹਰ ਸਾਲ ਅਕਲਾ ਸਾਹਿਬ ਕਮ ਸੇ ਕਮ 2-5 ਕਰੋੜ ਰੁਪਇਆ ਲਾਇਬਿਲਟੀ ਬਣਦੀ ਹੈ ਪੂਰਾ ਸਾਲ ਕੀ, ਠੀਕ ਠੀਕ ਠੀਕ, ਮਾਰੋ ਪੈਸਾ ਕੀ ਆ ਕਿ ਤਾਂ ਰਸਤਾ ਵੀ ਨਹੀਂ ਕੋਈ ਬਣਿਓ। ਅਰੇ ਤਾਂ ਦੇਖਿਓ ਹਰ ਗ੍ਰਾਂ 'ਚ 2 ਗਲੀ ਹੈ, 2 ਗਲੀ ਵੀ ਅੱਜ ਉਹੀ ਪੱਥਰ ਲੱਗਿਓ, ਜੋ ਵੀ ਅਫਸਰ ਆਤਾ ਰੋਡ ਦੇ ਨਾਲ ਜਿਹੜੀ ਗਲੀ ਬਣੀ ਹੋਈ ਆ ਉਸਨੂੰ ਪਹਿਲੇ ਅਗਲੇ ਇੱਕ ਸਾਲ ਅਗਲੇ ਫੋਟੋ ਖਿੱਚਿਆ, ਇੱਕ ਸਾਲ ਉਹ ਪਿੱਛਾਂ ਦਾ ਫੋਟੋ ਖਿੱਚਿਆ ਗਿਆ, ਦੂਜਾ ਸਾਲ ਉਹ ਸੈਂਟਰ 'ਚੋਂ ਖਿੱਚ ਕੇ ਉਹੀ ਪਾਸ ਹੋ ਜਾਏਗੀ। ਅਕਲਾ ਸਾਹਿਬ ਮੈਂ ਮੇਰੀ ਮਤਲਬ ਅਪੀਲ ਹੈ ਮੇਰੇ ਲੋਕਾਂ ਦੀ ਤਰਫੋਂ, ਮੇਰੀ ਤਰਫੋਂ, ਮਹਾਰਾਜ ਜਿੰਨੇ ਵੀ ਬਰਾਦਰ ਹੈ ਮਾਰੀ ਤਰਫੋਂ ਅਪੀਲ ਹੈ, ਗਵਰਨਰ ਸਾਹਿਬ ਆ ਗਏ ਔਰ DC ਸਾਹਿਬ ਆ ਗਏ, ਕਿਸ ਜਿਹੜਾ ਵੀ ਇਹ ਸਿਸਟਮ ਹੈ ਇਹਦੀ ਇਨਕੁਆਇਰੀ ਕੀਤੀ ਜਾ। ਸਹੀ ਹੈ, ਹਮ ਅੱਜ ਆਇਓ ਤਾਂ ਬੜਾ ਸ਼ੁਕਰੀਆ, ਅਮ ਨੂੰ ਵੀ ਆਪਣੀ ਗੱਲ ਰੱਖਣ ਵਾਸਤੇ ਇੱਕ ਮੌਕਾ ਮਿਲਿਓ। ਮਹਾਰਾ ਅਕਲਾ ਸਾਹਿਬ ਮਾਰੀ ਗੱਲ 'ਤੇ ਕੋਈ ਕਰ ਨਹੀਂ ਸਕਦਾ, ਨਾ ਮਾਰੀ ਕਿਸੇ ਨੇ ਕੀਤੀ ਹੈ। ਤਾਂ ਉਹਨੂੰ ਪਹਿਲੇ ਆਪਣੇ MLA ਕੀ ਵੀ ਗੱਲ ਸੁਣਾਈ, ਅਮ ਜਾਂ ਤਾਂ ਜਾਂ ਕਿਤ, ਗਵਰਨਰ ਸਾਹਿਬ ਤੱਕ ਤਾਂ ਸਾਰਾ ਲੋਕ ਨਹੀਂ ਪੁੱਛ ਸਕਿਆ, DC ਸਾਹਿਬ ਤੱਕ ਕੋਈ ਸਾਰਾ ਲੋਕ ਨਹੀਂ ਪੁੱਛ ਸਕਿਆ, ਚੰਦ 1-2 ਲੋਕ ਜਾਵੇ, ਮਰ ਜਿਸ ਵੇਲੇ ਉਹ ਇਲਾਕਾ 'ਚ ਕੋਈ ਕੈਂਪ ਲਵਾਂ, ਮੇਰੀ ਇਹ ਹੀ ਇੱਕ ਰਿਕੁਐਸਟ ਹੈ ਕਿ ਕਮ ਸੇ ਕਮ ਉਸ ਚੌਕੀਦਾਰੀ 1947 ਅਗਰ ਦੇਸ਼ ਆਜ਼ਾਦ ਹੋਇਆ, ਮਰ ਜਿਸ ਵੇਲੇ ਅਸ ਜਨਮ 'ਚ ਥੋੜ੍ਹਾ ਜਿਹਾ 80-82 ਦੀ ਗੱਲ ਸੁਣਾਉਂਦੇ ਹਾਂ, ਮਗਰ ਕੋਈ ਵੀ ਅਗਰ ਦੁਰਘਟਨਾ ਹੁੰਦੀ ਸੀ ਚੌਕੀਦਾਰ ਆਵਾਜ਼ ਮਾਰਦਾ, ਹਜ਼ਾਰਾਂ ਲੋਕ ਇਕੱਠੇ ਹੁੰਦੇ, ਸਹੀ ਹੈ, ਅਗਰ ਉਹ ਆਵਾਜ਼ ਅੱਜ ਵੀ ਆਈ ਆ, ਅੱਜ ਵੀ ਸਾਡਾ ਚੌਕੀਦਾਰ ਮੌਜੂਦਾ ਹੋ ਜਾਏ, ਅਗਰ ਤੇ ਇੱਕ ਜਿਹੜਾ ਸਿਸਲੋ ਬਣ ਜਾਏ ਔਰ ਆਪੇ ਵਿੱਚ ਜਿਹੜਾ ਹੈ ਇਹ ਸਮਾਜ 'ਚ ਜਿਹੜਾ ਨਾ ਇਹ ਫਿਤਨਾ ਪਰਜਾਈ ਇਹ ਘੱਟ ਹੋ ਜਾਵੇ। ਸਹੀ ਹੈ, ਸਹੀ ਹੈ। ਮੈਨੂੰ ਜਨਾਬ ਇੱਕ ਚੀਜ਼ ਦੱਸੋ ਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਓ ਕਿ ਇੱਥੇ ਜਿਹੜੀ ਹੈ ਸੜਕਾਂ ਦੀ ਖਸਤਾ ਹਾਲਤ ਹੈ, ਅਤੇ ਇਹ ਜਿਤਨਾ ਵੀ ਜਿਹੜਾ ਥਾਰਾ ਇਸ ਇਲਾਕਾ ਦੇ ਵਿੱਚ ਰਹਿਣ ਵਾਲਾ ਲੋਕ ਹੈ, ਇੱਥੇ ਜਿਹੜੀ ਇਹ ਤਾਲੀਮ ਔਰ ਤਾਲੀਮ ਕੀ ਕਿਸ ਸੂਰਤ ਹਾਲ ਹੈ, ਔਰ ਜਿਹੜਾ ਕੁਛ ਲੋਕ ਜਿਸ ਤਰ੍ਹਾਂ ਹਸਪਤਾਲ ਗ੍ਰਾਂ ਦੇ ਅੰਦਰ ਜਾਂ ਪੰਚਾਇਤ ਦੇ ਅੰਦਰ ਇੱਕ ਡਿਸਪੈਂਸਰੀ ਵੈ, ਕਿਆ ਵਾ ਡਿਸਪੈਂਸਰੀ ਹੈ, ਔਰ ਅਗਰ ਹੈ ਵਾ ਡਿਸਪੈਂਸਰੀ ਤਾਂ ਉਸਮੇ ਡਾਕਟਰ ਵਗੈਰਾ ਆਵੇ। ਅਕਲਾ ਸਾਹਿਬ ਰਹੀ ਤਲੀਮ ਕੀ ਗੱਲ, ਮੈਂ ਤਲੀਮ ਕੀ ਸਭ ਤੋਂ ਪਹਿਲੇ ਇੰਪਾਰਟੈਂਟ ਸਮਝੂ ਤਲੀਮ ਕੀ ਗੱਲ ਜੀ, ਜਿੱਥੇ ਤੱਕ ਮਾਰੀ ਤਲੀਮ ਕੀ ਗੱਲ ਹੈ ਕਿ ਮਾਰੋ ਸਕੂਲ ਸਭ ਤੋਂ ਪਹਿਲੇ ਆ ਇਹ ਬਣੇ ਹੋ ਆਈ ਸਕੂਲ ਜੀ, ਅੱਜ ਤੱਕ ਇਹਨੂੰ ਆਈ ਸੈਕੰਡਰੀ ਹੁਣ ਪਿਛਲੇ ਸਾਲ ਅਨਾਊਂਸ ਹੋਈ ਹੈ ਜੀ, ਚਲੋ ਆਮ ਗੌਰਮੈਂਟ ਦਾ ਇਹ ਵੀ ਸ਼ੁਕਰ ਅਦਾ ਕਰ ਰਹੇ ਹਾਂ ਵੀ ਚਲੋ ਹੋ ਗਈ ਹੋ ਗਈ ਹੈ। ਮਾਰੋ ਜਿਹੜੇ ਬੱਚੋ ਹੈ ਉਹ ਕਮ ਸੇ ਕਮ ਇੱਥੋਂ ਮਾਰਾ ਵੀਰਪੁਰ ਤੋਂ ਲੈ ਗਏ ਅਤੇ ਸਾਰਾ ਇਲਾਕਾ ਖੜਾ ਮੜਾਉਣਾ ਸੁੰਬਲੀ ਸਾਂਦੀ 'ਚ ਜਿਹੜਾ ਹੈ ਉਹ ਪਰਮੰਡਲ ਜਾਵੇ ਜੀ। ਮਾਰਾ ਟਰਾਂਸਪੋਰਟ ਕੀ ਇੰਨੀ ਬੁਰੀ ਹਾਲਤ ਹੈ ਅਕਲਾ ਸਾਹਿਬ, ਮਾਰਾ ਬੱਚਾ ਕਮ ਸੇ ਕਮ 350-350 ਇੱਕ ਬੱਸ ਵਜਾਵੇ ਸੁਬਹਾ ਜੀ ਲੜਕ ਕੇ ਔਰ ਪਰਮੰਡਲ ਜਾਣੋ ਜੀ। ਹੁਣ ਤੋਂ ਸਮਾਲਕ ਕੋ ਸ਼ੁਕਰ ਹੈ, ਚਲੋ ਆਮ ਆਖਿਆ ਕਿ ਚਲੋ ਰੋਡ ਦਾ ਜਿਹੜਾ ਮੇਨ ਰੋਡ ਉਹ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਜਿਹੜੇ ਉਹ ਸਕੀਮ 'ਚ ਰੱਖੇ ਉਹ
ਉਸ ਸਕੀਮ ਕੇ ਤਹਿਤ ਅੱਜ ਮਹਾਰਾ ਰੋਡ ਜਿਹੜਾ ਹੈ ਤੀਰਥ ਸਥਾਨ ਪਰਮੰਡਲ ਵੀ ਆਹੀ ਉਹ ਬਣ ਗਿਆ ਜੀ। ਨਹੀਂ ਤਾਂ ਮਹਾਰਾ ਇੱਥੇ ਖੜਾ ਤੂੰ ਪਰਮੰਡਲ ਤੱਕ 2 ਘੰਟੇ ਲੱਗਦੋ। ਅੱਜ ਜਿਹੜਾ ਰੋਡ ਕੋ ਮਤਲਬ ਕਮ ਸੇ ਕਮ 15 ਤੋਂ 20 ਮਿੰਟ ਲੱਗੇ। ਠੀਕ ਠੀਕ ਠੀਕ। ਔਰ ਕੁਛ ਬੱਚਾ ਜਿਹੜਾ ਮਾਰੋ ਹੈ ਇਹ ਇੱਥੋਂ ਜੰਮੂ ਚਲੇ ਹੋਇਆ, ਜਿਹੜਾ ਕੋਈ 4 ਪੈਸਾ ਖਰਚਾ ਹੈ, ਕੋਈ ਕਿਰਾਏ ਕਰੂ ਦੇਣਾ ਵਾੜਾ ਹੈ, ਬਾਕੀ ਤਾਂ ਇੱਥੇ ਪੜਿਆ ਵਿਚਾਰਾ। ਠੀਕ। ਰਹੀ ਗੱਲ ਡਿਫੈਂਸਰੀ ਕੀ, ਅਕਲਾ ਸਾਹਿਬ ਇੱਕ ਬਿਲਡਿੰਗ ਹੈ ਆਸੇ ਵੀ, ਮੇਰੀ ਉਮਰ ਹੁਣ 45 ਸਾਲ ਹੋ ਗਈ ਹੈ ਜੀ, ਅਤੇ ਉਸ ਡਿਸਪੈਂਸਰੀ 'ਚ ਨਾ ਤਾਂ ਅੱਜ ਤੱਕ ਕੋਈ ਦਵਾਈ ਕੋਈ ਲੈਣ ਗਿਆ ਮੇਰੇ ਹਿਸਾਬ 'ਚ। ਅੱਛਾ। ਅਤੇ ਅਗਰ ਗਿਆ ਹੋਊ ਤਾਂ ਉਹ ਇਹਾਂ ਆਣ ਕੱਢੀ ਆਈ ਹੋਣਾ। ਠੀਕ। ਸਿਰਫ ਨਾ ਕੋ ਕੰਮ ਹੈ ਜਿਹੜਾ ਜਿਹੜਾ ਰੱਖਿਓ ਨਾ ਕੋ, ਫਿਰ ਚਲੋ ਠੀਕ ਹੈ, ਡਿਸਪੈਂਸਰੀ ਵੀ ਹੈ, ਹਸਪਤਾਲ ਵੀ ਹੈ ਜੀ, ਡਾਕਟਰ ਆਇਓ ਕਿ ਤਾਰਾ ਮੰਗਲਾ ਇੱਕ ਵਾਰੀ ਸਹੀ ਹੈ, ਉਸ ਕੋ ਕੀ ਫਾਇਦਾ ਹੈ? ਬਿਲਕੁਲ। ਜਿਹੜਾ ਅਮਨੂੰ ਸਹੂਲਤ ਹੀ ਨਹੀਂ ਹੈ ਉਸ ਚੀਜ਼ ਕੀ, ਤਾਂ ਆਪਣੇ ਕੀ ਕਰਨੀ ਉਹ ਡਿਸਪੈਂਸਰੀ। ਇੱਕ ਚੀਜ਼ ਜਿਹੜੀ ਹੈ ਮੈਂ ਹੋਰ ਪੁੱਛਣਾ ਚਾਹੂੰਗਾ ਇੱਥੇ ਰਾਤੇ ਕਿ ਇੱਕ ਵਕਤ ਹੋਇਆ ਥੋ ਜਿਸ ਵੇਲੇ ਮਾਰੀ ਇਸ ਗੁਜਰ ਬਰਾਦਰੀ ਦੇ ਵਿੱਚੋਂ, ਗੁਜਰ ਕੌਮ ਦੇ ਵਿੱਚੋਂ ਜਿਹੜਾ ਹੈ ਬੜਾ ਅੱਛਾ ਅੱਛਾ ਪਹਿਲਵਾਨ ਹੋਇਆ ਥਾਂ, ਬਿੱਲੋ ਪਹਿਲਵਾਨ ਹੋਵੇ ਥੋ, ਨਰਗਾੜਾ ਦੀ ਧਰਤੀ 'ਤੇ ਖਾਸਾ ਪਹਿਲਵਾਨ ਥਾ, ਮਾਰੀ ਦੋਧੀ ਗੁਜਰ ਬਰਾਦਰੀ ਦੇ ਅੰਦਰੋਂ ਜਿਹੜਾ ਹੈ ਖਾਸਾ ਪਹਿਲਵਾਨ ਥਾ, ਲੇਕਿਨ ਅੱਜ ਉਹ ਸਿਲਸਿਲਾ ਜਿਹੜਾ ਹੈ ਬੱਲੇ ਬੱਲੇ ਖਤਮ ਹੋਤੋ ਜਾ ਰਿਹਾ ਹੈ। ਔਰ ਦੂਆ ਜਿਹੜਾ ਹੈ ਨੌਜਵਾਨਾਂ ਨੂੰ ਦੇਖਾਂ ਅਤੇ ਨਸ਼ਾ ਵਾਲਾ ਬੰਨਿਆ ਕਾਫੀ ਗਿਆ ਵਾ, ਇਹਨੂੰ ਕੀ ਕਹੇਗਾ ਤਾਂ? ਅਕਲਾ ਸਾਹਿਬ ਗੱਲ ਇਹ ਹੈ ਕਿ ਇਹ ਜਿਹੜੀ ਤੁਹਾਨੂੰ ਗੱਲ ਪੁੱਛੀ, ਬੜੀ ਪਤਾ ਕੀ ਗੱਲ ਪੁੱਛੀ ਜੀ, ਜਿਹੜਾ ਮਾਰਾ ਉਹ ਕਿਤੇ ਵੀ ਖਾੜਾ ਉਹ ਹੈ ਅਤੇ ਮਹਾਰਾ ਗੁਜਰਾਂ ਦਾ ਨਾਮ ਚਲਤੋ ਹੋ, ਯਾਰ ਗੁਜਰ ਪਹਿਲਵਾਨ ਆਇਓ, ਬਿੱਲੋ ਆਇਓ, ਜਾਕਰ ਆਇਓ, ਬਬਰੀ ਆਇਓ, ਅਕਲਾ ਸਾਹਿਬ ਮਹਾਰਾ ਦੇਸ਼ ਕੀ ਕਿਸਮਤ ਹੀ ਮਾੜੀ ਹੈ ਕਿ ਜਿਹੜੋ ਨਸ਼ੋ ਪੈਦਾ ਕੀਤੇ ਪਹਿਲੇ ਪੰਜਾਬ 'ਚ ਹੋਣ ਅਤੇ ਪੂਰਾ ਜੰਮੂ ਹੀ ਨਸ਼ਾ ਹੋ ਗਿਓ। ਮਾਰੋ ਜਿੰਨੋ ਵੀ ਮਤਲਬ ਨਸ਼ਾ ਕੀ ਜਿਹੜੋ ਕਾਰਨ ਹੋਣਾ ਇਹ ਮਾਰੀ ਕੌਮ ਕੋ ਬੇੜੋ ਗਰਕ ਹੋ ਗਿਓ। ਔਰ ਮੈਂ ਚਾਹੂੰਗੇ ਅੱਜ ਵੀ ਗੌਰਮੈਂਟ ਨਾਲ ਮਿਲ ਕੇ ਇਸ ਨਸ਼ਾ ਕੋ ਜਿਹੜਾ ਹੈ ਮਾਰੋ ਮਾਰੀ ਕੌਮ ਕਾ ਮਾਰਾ ਗੌਰਮੈਂਟ ਨਾਲ ਪੂਰਾ ਸਾਥ ਹੈ ਇਸ ਨਸ਼ਾ ਨੂੰ ਖਤਮ ਕਰਨ ਵਾਸਤੇ। ਅਮ ਜਿਲੋ ਮਾਰੋ ਕੌਮ ਹੀ ਖਤਮ ਹੋ ਗਈ ਅਤੇ ਉਹ ਫਿਰ ਕਿਤ ਮਾਰੋ ਪਹਿਲਵਾਨ ਬਣੇਗਾ ਜਾਂ ਕਿਤ ਮਾਰੋ ਕੋਈ ਹੋਊਗਾ, ਆਪਣੇ ਕੀ ਕਰਨਾ? ਬਿਲਕੁਲ ਬਿਲਕੁਲ ਬਿਲਕੁਲ। ਅਤੇ ਇੱਕ ਚੀਜ਼ ਹੋਰ ਵੀ ਆਵੇ ਕਿ ਜਿਹੜਾ ਮਾਰਾ ਬਜ਼ੁਰਗ ਹੈ ਜਿਸ ਤਰ੍ਹਾਂ ਕੋਈ 60 ਸਾਲ ਦੇ ਉੱਪਰ ਹੈ ਅਤੇ ਉਨਕੀ ਜਿਹੜੀਆਂ ਓਲਡ ਏਜ ਪੈਨਸ਼ਨ ਲੱਗੇ, ਤੋ ਤਮਨੇ ਕਦੇ ਕੋਈ ਕੋਸ਼ਿਸ਼ ਕਰ ਗਏ ਆਪਣਾ ਤੌਰ ਪਰ, ਜਾਂ ਫਿਰ ਕਿਸਾ ਕੋਈ ਲੋਕ ਹੈ ਜਿਨਕੀ ਕੁਛ ਲੱਗੀ ਵੀ ਹੈ, ਜਿੰਨਾ ਚਲੋ ਇੱਕ ਸਿਲਸਿਲਾ ਜਿਹੜਾ ਹੈ ਜਿਨਕਾ ਬੱਚਾ ਜਿਹੜਾ ਹੈ ਵੀ ਇਸ ਦੁਨੀਆ ਪਰ ਨਹੀਂ ਹੈ, ਜਾਂ ਮਤਲਬ ਕਿ ਇਹ ਤਾਂ ਇੱਕ ਮਤਲਬ ਸਰਕਾਰ ਨੇ ਇੱਕ ਮਤਲਬ ਦਾਇਰੋ ਬਣਾਇਆ ਹੋਇਆ ਕਿ ਜਿਹੜਾ ਬੰਦੋ 60 ਸਾਲ ਦੇ ਉੱਪਰ ਹੈ ਉਸ ਨਾਲ ਪੈਨਸ਼ਨ ਦੇਣੀ ਹੈ ਤਾਂ ਕਿ ਉਸ ਕੋਲ ਜਿਹੜਾ ਹੈ ਗੁਜ਼ਾਰੋ ਹੋ ਸਕੇ। ਕਿਆ ਇਸੀ ਕੋਈ ਪੈਨਸ਼ਨ ਥਾਰਾ ਇਸ ਇਲਾਕਾ ਦੇ ਅੰਦਰ ਲੱਗੀ ਵੀ? ਅਕਲਾ ਸਾਹਿਬ ਇਹ ਵੀ ਗੱਲ ਤਾਂ ਬੜੀ ਜ਼ਰੂਰੀ ਪੁੱਛੀ ਹੈ ਔਰ ਬੜੀ ਅੱਛੀ ਗੱਲ ਹੈ। ਆਪਣੇ ਵੀ ਕੋਸ਼ਿਸ਼ ਕੀਤੀ ਜਿੰਨੀ ਮਾਰੇ ਕੋਲ ਲੱਗੀ, 2-4 10 ਆਪਣੇ ਵੀ ਲਗਾਈ ਜੀ, ਮਗਰ ਇਸ ਵਿੱਚ ਦਿੱਕਤ ਬੜੀ ਜ਼ਿਆਦਾ ਵਾ ਅਕਲਾ ਸਾਹਿਬ ਜੀ। ਡਾਕਟਰ ਕੋਲੋਂ ਸਰਟੀਫਿਕੇਟ ਲੈਣਾ, ਇੱਕ ਜਿਹੜਾ ਉਹ ਬੰਦੋ 60 ਸਾਲ ਕੋ ਹੈ ਉਸਕਾ ਅੱਗੇ ਪਿੱਛੇ ਕੋਈ ਨਹੀਂ ਜੀ, ਉਸਕਾ ਕਿਹੜਾ ਬੰਦੋ ਜਾਏਗਾ ਜਿਹੜਾ ਆਪਣੀ ਦਿਹਾੜੀ ਬੰਨਣ ਜਾਏਗਾ? ਸਹੀ ਹੈ। ਚਲੋ ਆਮ ਫਿਰ ਵੀ ਉਸ ਨਾਲ ਮੇਰੋ ਇੱਕ ਆ ਤੁਹਾਡੇ ਚੈਨਲ ਦੇ ਮਾਧਿਅਮ ਹੁੰਦਾ, ਮੈਂ ਗੌਰਮੈਂਟ ਆ ਕੇ ਗਵਰਨਰ ਸਾਹਿਬ ਅੱਗੇ ਅਪੀਲ ਕਰਨਾ ਕਿ ਜਿਹੜਾ ਇੱਕ ਕੈਂਪ ਹੋਏ ਜੀ, ਗ੍ਰਾਂ ਗ੍ਰਾਂ ਪੈਨਸ਼ਨ 'ਚ ਕੈਂਪ ਲਾਏ ਜਾਓ ਜੀ, ਉਸ ਆਉਣ ਦੀ ਸਪਾਟ ਫੈਸਲਾ ਕੀਤਾ ਜਾ ਵੀ ਇਹ 60 ਸਾਲ ਕੋਈ ਇਹਨੂੰ ਸਰਟੀਫਿਕੇਟ ਦੇ ਦਾ, ਅਗਰ ਮਹਾਰਾ ਬੰਦੋ ਹੀ ਨਹੀਂ ਸਕੂਲ ਗਿਓ ਤਾਂ ਸਕੂਲ ਸਰਟੀਫਿਕੇਟ ਕਿੱਥੋਂ ਆਉਣਾ? ਉਹ ਡਾਕਟਰ ਹੀ ਉਸਨੂੰ ਚੈੱਕ ਕਰ ਸਕੇ, ਉਹ ਮਹਾਰਾ ਕੋਲ ਤਾਂ ਕੋਈ ਆਲਾ ਦਿਨ ਕੋਈ ਚਰਾਗ ਦੋ ਹੈ ਨਹੀਂ ਕਿ ਆਪਣੇ ਇਸਨੂੰ 60 ਸਾਲ ਕੋਈ ਉਹ ਦੇ ਦੇਣਾ, ਮਗਰ ਉਹ ਅਮਨੂੰ ਬੜੀ ਪਰੇਸ਼ਾਨੀ ਆਵੇ ਇਸ ਪੈਨਸ਼ਨ ਬਾਰੇ ਵੀ। ਸਹੀ ਹੈ। ਔਰ ਇਹ ਪੈਨਸ਼ਨ ਵੀ ਜਿਹੜਾ ਮਹਾਰਾ ਅੱਜ ਵੀ ਕਮ ਸੇ ਕਮ ਮੈਂ ਆਖੂੰ ਕਿ 80% ਲੋਕ ਹੈ ਐਸਾ ਜਿਹੜਾ ਜਿਹਨਾਂ ਕੀ ਪੈਨਸ਼ਨ ਨਹੀਂ ਲੱਗੀ। ਸਹੀ ਹੈ। ਨਾਜ਼ਰੀਨ ਯੇ ਥਾ ਖਾਦਮ ਹੁਸੈਨ ਸਾਹਿਬ, ਸੋਸ਼ਲ ਵਰਕਰ ਹੈਂ ਔਰ ਆਰਮੀ ਤੋਂ ਜਿਹੜਾ ਰਿਟਾਇਰ ਹੈ, ਇਹਨੇ ਅੱਜ ਬੜੀ ਤਫਸੀਲੀ ਕੁਝ ਗੱਲਬਾਤ ਕੀ, ਜਿਨ ਗੱਲਾਂ ਦੇ ਅੰਦਰ ਸਮਾਜ ਮਾ ਜਿਹੜੀ ਕੌਮ ਦੇ ਅੰਦਰ ਜਿਹੜੀ ਇਲਾਕਾ ਦੇ ਅੰਦਰ ਜਿਹੜੀ ਪਰੇਸ਼ਾਨੀ ਹੈ ਵੇ ਸਾਹਮਣੇ ਆਈ, ਔਰ ਬੜੋ ਇੱਕ ਦੁੱਖ ਦੀ ਗੱਲ, ਮਤਲਬ ਕਹਿਣ ਕੋ ਮਤਲਬ ਇਹ ਹੋਇਆ ਕਿ ਵੋਟ ਜਿਹੜਾ ਹੈ ਲੋਕ ਦੇਣ, ਲੇਕਿਨ ਵੋਟ ਦੇਣ ਦੇ ਬਾਅਦ ਜਿਹੜੀ ਹੈ ਚਾਹੇ ਵੇ ਸੈਂਟਰ ਕੀ ਸਰਕਾਰ ਹੋਵੇ ਚਾਹੇ ਵੇ ਜੰਮੂ ਕਸ਼ਮੀਰ ਕੀ ਸਰਕਾਰ ਹੋਵੇ, ਲੋਕਾਂ ਕੀ ਸੂਹ ਨਹੀਂ ਲੈਤੀ, ਜਿਸ ਕੀ ਵਜ੍ਹਾ ਤੋਂ 1-2 ਜਾਂ 4 ਪਰੇਸ਼ਾਨੀ ਨਹੀਂ ਬਲਕਿ ਸੂਆਂ ਕੀ ਤਾਦਾਦ ਮੈਂ ਲੋਕਾਂ ਨੂੰ ਜਿਹੜੀ ਹੈ ਰੋਜ਼ਾਨਾ ਪਰੇਸ਼ਾਨੀ ਆਵੇ ਔਰ ਉਨਕੋ ਹਾਲ ਚਾਲ ਪੁੱਛਣ ਵਾਲੋ ਕੋਈ ਨਹੀਂ ਉਹ ਤੋਂ। ਇਸੇ ਦੇ ਨਾਲ ਆਪਣਾ ਮੇਜ਼ਬਾਨ ਮੁਹੰਮਦ ਲਤੀਫ ਹਕਲਾ ਔਰ ਮੇਰੀ ਪੂਰੀ ਸਟੇਟ ਲਾਈਨ ਟੀਮ ਨਾਲ ਦਿਓ ਇਜਾਜ਼ਤ, ਫਿਰ ਕਿਸੇ ਹੋਰ ਸ਼ਖਸ ਨਾਲ ਥਾਰੀ ਮੁਲਾਕਾਤ ਹੋਵੇਗੀ। ਰੱਬ ਰੱਖੋ।